ਸੋ ਮੈਂ ਕਿਹਾ ਯਾਰ ਇਹ ਤਾਂ ਪੰਗਾ ਲੈ ਲਿਆ ਨਾ ਮੈਂ ਕਿਹੜ ਮੈਨੂੰ ਕਿਹਨੇ ਸਲਾਹ ਦਿੱਤੀ ਲਾਇਸੈਂਸ ਬਣਾਉਣ ਦੀ ਹਨਾ ਮੈਨੂੰ ਮੈਂ ਆਹੀ ਰਾਹ ਸਾਰੇ ਰਾਹ ਇਹੀ ਸੋਚਦਾ ਗਿਆ ਰੋਇਆ ਵੀ ਆ ਬਾਈ ਮੈਂ ਹਨਾ ਰੋਂਦਾ ਜਾਵਾਂ ਹੰਝੂ ਜੇ ਵਗਾਉਂਦਾ ਜਾਵਾਂ ਵੀ ਭਾਈ ਮੈਂ ਕਿੱਥੇ ਆ ਗਿਆ ਟਰੱਕ ਤੇ ਹੁਣ ਮੈਂ ਇਦਾਂ ਹੀ ਚਲਾਈ ਜਾਊਂ ਹਨਾ ਟਰੈਕਿੰਗ ਉਹੀ ਬੰਦਾ ਕਰ ਸਕਦਾ ਜਿਹਨੂੰ ਟਰੈਕਿੰਗ 'ਚ ਇੰਟਰਸਟ ਆ ਜਾਂ ਇੰਡੀਆ ਤੋਂ ਹੀ ਸੋਚ ਕੇ ਆਇਆ ਹੈ सो हाँ जी मित्रों की हाल चाल है की करन डे जे मैं क्या माझे वालियां दी भाषा बोल ली अपने नाल दा भाई है ना वो माझे वाली मतलब आह वाली भाषा बोलता वो मैं क्या चल माड़ी जी बोल ली ते भाई अज दी वीडियो ना मेरी वीडियो थोनू पता है घट बदे चल रही अज कल ते मैं काफी दिनों की यह वीडियो सोची हुई सी मैं क्या चलो अज वीडियो आ गया वो टाइम वीडियो बनाउण दा है ना ते अज दी वीडियो अपनी कल आउणी है ना अज लई कोई वीडियो नहीं सी तां करके मैं वीडियो बनाउण लग्या अज दी वीडियो च आपां गल करांगे भाई जदों मैं पहली बार ट्रैकिंग शुरू कीती सी मेरा पहला ट्रिप सीगा उहदे बारे आ सारी वीडियो ठीक है किद्दां दी की एक्सपेक्टेशन सी ते पहले ट्रिप दे विच मेरे नाल की होया काफी कुछ होया सारियां गल्लां वीडियो दे विच करांगे ते इस टाइम आपां खड़े हां जी ब्रैंडन ते आपां चले हां रजाइना तो आ रहे हां ब्रैंडन आपां रात इत्थे रुके सीगे एक डिलीवरी कीती सवेरे कर चुके ते आपां खड़े हां जी इस टाइम एसओ दे पंप ते ठीक है ये हैगा जी ब्रैंडन दा एसओ दा पंप उत्थे हैगा शैल ते उह तों अगे हैगा पेट्रो दा पंप ठीक है आपां वैसे पेट्रो तों तेल पवाईदा ना ते अज आपां नूं तुहानूं पता अज तेल पवाउणा नहीं अपनी टैंकियां फुल आ ट्रक फुल सैट आ ते अज फिर मैं कहा चल इत्थे रुकदे हां क्योंकि इत्थे हैगा बई कोले टिम ते आपां चलदे हां टिम ठीक है और है गया रोड दे परले पासे आ देखदे हां किद्दां जाणा आपां हुण ठीक है जी ते आपां भाई शीशे देख लो बिल्कुल गंदे ने ते शीशे आपां इत्थों साफ करके निकलांगे ठीक है ते नाले तुहानूं सारियां गल्लां दस्सांगे पहले ट्रिप वालियां ठीक है बाकी भाई तुसीं वीडियो वूडियो देख लिया करो यार है ना घट बदे चलदियां चला दिया करो माड़ी मोटी शेयर शूर कर दिया करो कोई बिना कहे भी वैसे कहे ते तां कर दिंदे आ पर बिना कहे आई थी मेरी दो तीन बंदे भाई अपने बहुत खास ने जिहड़े हर वीडियो शेयर करदे ने है ना चलो वधिया है ना वैसे सारी चंगे आ ना अपनियां काफी वीडियो चल चलदियां जिन्नियां गाना इह तां बंदा रजदा नहीं वैसे ते गल इही सी ते हुण आपां भाई चलदे आ ठीक है पहलां चलदे आ टिम ते फिर आपां शीशा साफ करके इत्थों चलदे आ आपां भाई बिन्नी पैग दे लागे इक छोटा जिहा टाउन आ उत्थे चलदे आ ठीक है बाकी थोड़ा बहुत राह भी दिखावांगे बाकी थोनों अपना पहले ट्रिप वाली सारियां गल्लां वीडियो दे विच दस्सांगे ठीक है जे थोनों वीडियो वधिया लगी तां लाइक करियो चैनल नूं सबसक्राइब करियो ते चलो पहलां चलदे आ आपां टिम ते बई गल करिए टिम होटल तो अपना रह गया रोड दे परले पासे ठीक है ये हाईवे नंबर वन आ ठीक है इनू आपां टप्पणा जां तां उत्थे दी लंघांगे जां देखदे आं कित्थों दी जाणा है ते चलो आपां चली आ जाओ लै बी बाबे करो चैक देखो बई ये होंने फ्लैट बैडां दे समान चक्की जाने मशीनां नूं देखो आपां ट्रक खड़ाता जी आओ ते अज बई झंडा देखो झंडा बजारा थले ही लमकिया पिया पता नहीं की चक्कर है ते बाई बई मैनूं कहिंदा कहिंदा उत्ते वाली दी घुम के जाणा पैणा इत्थे दी आपां रोड क्रॉस करांगे ठीक है उधरले पासे आ टिम होटल सो आपां उत्ते वाली दी घूम के चलते अपने कोल हैगा टाइम अजे ठीक है अपनी लॉग बुक भी चलनी है अजे तो जल चल पी फिर आपां निकलांगे ठीक है खा पी के उन्ना चिर आपां खाने पीने तो फिर चलते आपां बिन्नी पैग नूं ठीक है जी चलो फिर तो लै भी बाबे आ गए टिम होटल चलो टिम ते खा पी के फिर आपां निकलदे आं ठीक है जी ਆਪਾਂ ਜਾ ਆਏ ਟਿਮ ਤੇ ਟਿਮ ਰਹਿ ਗਿਆ ਉੱਥੇ ਤੇ ਆਪਾਂ ਚੱਲੇ ਆ ਹੁਣ ਆਪਣੇ ਟਰੱਕ ਕੋਲ ਤੇ ਲਓ ਬਈ ਟਾਈਮ ਕਰੋ ਚੈੱਕ 9:43 ਮਿੰਟ ਹੋ ਗਏ ਠੀਕ ਆ ਬਾਈ ਟਿਮ ਰਹਿ ਗਿਆ ਆਪਣਾ ਉਹ ਤੇ ਟਿਮ ਤੋਂ ਆਪਾਂ ਆ ਗਏ ਨਿਕਲ ਤੇ ਦੇਖੋ ਟਰੱਕ ਟਰੁੱਕ ਖੜੇ ਨੇ ਆਪਣਾ ਟਰੱਕ ਖੜਾ ਬਈ ਉਹ ਉਧਰ ਪਰਲੇ ਹਸਕੀ ਦੇ ਪਰਲੇ ਪਾਸੇ ਠੀਕ ਆ ਜੀ ਤੇ ਮੈਂ ਤੁਹਾਨੂੰ ਗੱਲ ਦੱਸਣੀ ਸੀਗੀ ਵੀ ਬਾਈ ਆਪਾਂ ਵੀਡੀਓ ਬਣਾਉਣੀ ਆ 10 ਵਜੇ ਤੱਕ ਆਪਣੇ ਕੋਲ ਰਹਿ ਗਏ 15 ਮਿੰਟ ਠੀਕ ਆ ਆਪਾਂ ਵੀਡੀਓ ਇੱਥੇ ਡਨ ਕਰ ਦੇਣੀ ਤੁਹਾਨੂੰ ਅੱਜ ਵਿੰਨੀ ਪੈਗ ਨਹੀਂ ਲੈ ਕੇ ਜਾਣਾ ਠੀਕ ਆ ਆਪਾਂ ਤੁਹਾਨੂੰ ਦੱਸਣੀਆਂ ਗੱਲਾਂ ਜਸਟ ਵੀ ਆਪਣੇ ਨਾਲ ਪਹਿਲੇ ਟ੍ਰਿਪ ਤੇ ਕੀ ਹੋਇਆ ਸੀ ਠੀਕ ਆ ਆਪਾਂ ਚੱਲਦੇ ਆ ਟਰੱਕ ਕੋਲ ਤੇ ਤੁਹਾਨੂੰ ਸਾਰਾ ਕੁਝ ਦੱਸਦੇ ਆ ਉਸ ਤੋਂ ਪਹਿਲਾਂ ਵੈਸੇ ਆਪਾਂ ਸ਼ੀਸ਼ਾ ਸਾਫ਼ ਕਰਦੇ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਤੇ ਆਪਾਂ ਇੱਥੇ ਵੀਡੀਓ ਡਨ ਕਰਕੇ ਫਿਰ ਮੈਂ ਜਾਊਂਗਾ ਵਿੰਨੀ ਪੈਗ ਠੀਕ ਆ ਜੀ ਚਲੋ ਫਿਰ सो हाँ जी बई हुण आपां आ गए जस्ट ट्रक दे विच ते मैं हुणे हुणे स्टीव टी ट्रिपल ट्रिपल पी के टिम होटल तो आया वा नाल लिया सी बई एवरीथिंग बेगल क्रीम एंड चीज ठीक है एन खा के आ गया ते उत्थे सीगे बई पंजाबी मुंडे उहनां नाल जस्ट गल्लां गुल्लां मार के एन हुण मैं आ चुकिया वा ते बई बज गए टाइम बज गए 10 बजे मैं तुरना सी चलो मैं तुहानूं हुण मैं कहा वीडियो नूं डन करके फिर ही तुरदे आं ठीक है वैसे बई मैं चलिया बिन्नी पैग दे लागे छोटा जिहा टाउन आ उत्थे करनी आ डिलीवरी ते मैं हर वीडियो तुहानूं घुम्मदा दिखाउंदा ही रहिंदा अज मैं सोचिया बहि के वीडियो बणाईए तुहानूं दस्सी अपने पहले ट्रिप बारे ठीक
ਠੀਕਾ ਤੇ ਸ਼ੀਸ਼ਾ ਬਾਈ ਹਜੇ ਆਪਾਂ ਸਾਫ਼ ਨਹੀਂ ਕੀਤਾ ਵੈਸੇ ਸ਼ਾਇਦ ਮੈਂ ਨਾ ਹੀ ਕਰਾਂ ਕਿਉਂਕਿ ਮੈਂ ਵੀਡੀਓ ਤਾਂ ਬਣਾਉਣੀ ਨਹੀਂ ਠੀਕਾ ਮੈਂ ਵੀਡੀਓ ਇੱਥੇ ਡਨ ਕਰਨੀ ਆ ਤੁਹਾਨੂੰ ਜਸਟ ਗੱਲਾਂ ਹੀ ਦੱਸਣੀਆਂ ਠੀਕਾ ਤੇ ਸ਼ੀਸ਼ਾ ਦੇਖਦੇ ਆ ਕਰਨਾ ਜਾਂ ਨਹੀਂ ਕਰਨਾ ਉਹ ਮੇਰੇ ਤੇ ਵੈਸੇ ਉਹ ਸਾਹਮਣੇ ਕਰ ਵੀ ਸਕਦਾ ਬਟ ਜ਼ਰੂਰੀ ਨਹੀਂ ਇੰਨਾ ਠੀਕਾ ਇਦਾਂ ਹੀ ਚੱਲੇ ਜਾਣਾ ਆਪਾਂ ਠੀਕਾ ਤੇ ਹੁਣ ਬਾਈ ਗੱਲ ਕਰਦੇ ਆ ਪਹਿਲੇ ਟ੍ਰਿਪ ਦੀ ਠੀਕਾ ਜਦੋਂ ਮੈਂ ਟਰੈਕਿੰਗ ਸ਼ੁਰੂ ਕੀਤੀ ਸੀ ਉਦੋਂ ਹੁੰਦਾ ਹੀ ਮੈਂ ਬ੍ਰੈਂਪਟਨ ਤੇ ਮੈਂ ਮਜੈਲ ਕੰਪਨੀ ਨਾਲ ਕੰਮ ਸ਼ੁਰੂ ਕੀਤਾ ਸੀ ਠੀਕਾ ਟਰੈਕਿੰਗ ਬਾਈ ਵੈਸੇ ਮੈਂ ਸ਼ੁਰੂ ਨਹੀਂ ਕਰਨੀ ਸੀ ਮੈਂ ਇੰਡੀਆ ਤੋਂ ਸੋਚਿਆ ਨਹੀਂ ਸੀ ਮੈਂ ਟਰੈਕਿੰਗ ਕਰਨੀ ਆ ਨਾ ਸੋ ਉਰੇ ਆ ਕੇ ਥੋੜੀਆਂ ਸਿਚੁਏਸ਼ਨਸ ਇਦਾਂ ਦੀਆਂ ਬਣੀਆਂ ਸੋ ਮੈਨੂੰ ਟਰੈਕਿੰਗ ਸ਼ੁਰੂ ਕਰਨੀ ਪੈ ਗਈ ਵਧੀਆ ਮੈਂ ਹੀ ਮੇਰਾ ਹੀ ਡਿਸੀਜਨ ਸੀ ਤੇ ਮੈਂ ਟਰੈਕਿੰਗ ਸ਼ੁਰੂ ਕੀਤੀ ਤੇ ਮੈਂ ਖੁਸ਼ ਹਾਂ ਬਹੁਤ ਨਾਲ ਟਰੈਕਿੰਗ ਕਰ ਰਿਹਾ ਵਾ ਤੇ ਇਹ ਗੱਲ ਆ ਬਾਈ ਪਹਿਲੇ ਟ੍ਰਿਪ ਦੀ ਠੀਕ ਆ ਉਦੋਂ ਸੀਗਾ ਮੈਂ ਬ੍ਰੈਂਪਟਨ ਤੇ ਮੈਨੂੰ ਹਨਾ ਮੈਨੂੰ ਅੰਬੇ ਉਹਨਾਂ ਨੇ ਲਵਾਤਾ ਕੰਮ ਵੈਸੇ ਮੈਂ ਠੰਡ ਦੇ ਵਿੱਚ ਬਾਈ ਕੰਮ ਲੱਗਣਾ ਨਹੀਂ ਸੀ ਹਨਾ ਮੈਂ ਟਿਕਟੌਕ ਤੇ ਵੀਡੀਓ ਬਣਾਈ ਸੀ ਉਦੋਂ ਮੈਂ ਬਹੁਤ ਚੱਲੀ ਹਨਾ ਉੱਥੇ ਮੈਨੂੰ ਸਾਰੇ ਕਮੈਂਟ ਕਰਨਾ ਨਾ ਮੈਂ ਪੁੱਛਿਆ ਸੀ ਬਾਈ ਮੈਂ ਟਰੈਕਿੰਗ ਸ਼ੁਰੂ ਕਰਾਂ ਠੰਡ ਦੇ ਵਿੱਚ ਸਾਰੇ ਮੈਨੂੰ ਨਾ ਕਰ ਰਹੇ ਸੀ ਹਨਾ ਤੇ ਦੋ ਚਾਰ ਮੈਸੇਜ ਆਏ ਸੀ ਬਾਈ ਕਰ ਲਓ ਹਨਾ ਕਮੈਂਟ ਕਰ ਰਹੇ ਸੀ ਮੈਨੂੰ ਹਨਾ ਬਾਈ ਕਰ ਲਓ ਟਰੈਕਿੰਗ ਸ਼ੁਰੂ ਠੰਡ ਦੇ ਵਿੱਚ ਵਧੀਆ ਰਹੋਗੇ ਹਨਾ ਤੇ ਅੰਬੇ ਉਹਨਾਂ ਨੇ ਮੈਨੂੰ ਲਵਾਤਾ ਵੈਸੇ ਮੈਂ ਲੱਗਣਾ ਨਹੀਂ ਸੀ ਹਨਾ ਚੱਲ ਮੈਂ ਲੱਗਿਆ ਕੰਪਨੀ ਦੇ ਵਿੱਚ ਹਨਾ ਬਟ ਬਾਈ ਉਹ ਡਿਸੀਜਨ ਮੇਰਾ ਬਹੁਤ ਵਧੀਆ ਠੰਡ ਦੇ ਵਿੱਚ ਬਾਈ ਮੈਂ ਸਨੋਹ ਦੇ ਵਿੱਚ ਟਰੱਕ ਚਲਾਉਣਾ ਐਨ ਸਿੱਖ ਲਿਆ ਠੀਕ ਆ ਨਹੀਂ ਬਾਈ ਬਹੁਤ ਔਖਾ ਜੇ ਹੁਣ ਮੈਂ ਗਰਮੀਆਂ ਸ਼ੁਰੂ ਕਰਦਾ ਤੇ ਹੁਣ ਮੈਨੂੰ ਕੀ ਪਤਾ ਲੱਗਣੀ ਠੰਡ 'ਚ ਕਿਵੇਂ ਸਨੋਹ ਦੇ ਟਰੱਕ ਚੱਲਣਾ ਹਨਾ ਹੁਣ ਆਪਾਂ ਨੂੰ ਮਤਲਬ ਆਉਣ ਲੱਗ ਗਿਆ ਜੇ ਤੁਸੀਂ ਬਾਈ ਹੁਣ ਲਾਇਸੈਂਸ ਬਣਾਉਣੇ ਆ ਠੰਡ ਦੇ ਵਿੱਚ ਜਾ ਕੇ ਬਣਦਾ ਸੋ ਕਰ ਲਿਓ ਸ਼ੁਰੂ ਐਡੀ ਟੈਨਸ਼ਨ ਦੀ ਲੋੜ ਨਹੀਂ ਹਨਾ ਸਨੋਹ ਦੇ ਵਿੱਚ ਵੀ ਉਦਾਂ ਹੀ ਟਰੱਕ ਚੱਲੀ ਜਾਂਦੇ ਹੁੰਦੇ ਹਨਾ ਥੋੜਾ ਜਿਹਾ ਬਸ ਨਾਲ ਸਿਖਾਉਣ ਵਾਲਾ ਹੋਵੇ ਨਾ ਬੰਦਾ ਤਾਂ ਵਧੀਆ ਠੀਕ ਆ ਤੇ ਬਾਈ ਜਦੋਂ ਮੈਂ ਸ਼ੁਰੂ ਕੀਤੀ ਟਰੈਕਿੰਗ ਸੀਗੀ ਉਦੋਂ ਸੀਗਾ ਮੈਂ ਬ੍ਰੈਂਪਟਨ ਠੀਕ ਆ ਮਜੈਲ ਕੰਪਨੀ ਸੀ ਮੈਨੂੰ ਲਵਾਤਾ ਇਹਨਾਂ ਨੇ ਕੰਮ ਠੀਕ ਅੰਬੇ ਉਹਨਾਂ ਨੇ ਤੇ ਚੱਲ ਠੀਕ ਆ ਮੇਰਾ ਹਨਾ ਉਦੋਂ ਮੂਡ ਜਿਹਾ ਨਹੀਂ ਸੀ ਮੈਂ ਚਾਹੁੰਦਾ ਸੀਗਾ ਵੀ ਹਾਂ ਗਰਮੀਆਂ ਦੇ ਵਿੱਚ ਸ਼ੁਰੂ ਕਰਾਂ ਚੱਲ ਲੱਗ ਗਏ ਕੰਮ ਹਨਾ ਤੇ ਬਾਈ ਪਹਿਲੇ ਹੀ ਟ੍ਰਿਪ ਪਾਇਆ ਉਹਨਾਂ ਨੇ ਐਡਮਿੰਟਨ ਦਾ ਠੀਕ ਆ ਤੇ ਮੈਂ ਕੰਮ ਛੱਡਤਾ ਐਮਾਜ਼ਾਨ ਦਾ ਠੀਕ ਆ ਮੈਨੂੰ ਕਹਿੰਦੇ ਭਾਈ ਤਾਂ ਜਾਣਾ ਹਨਾ ਐਡਮਿੰਟਨ 2 ਦਿਨਾਂ ਤੱਕ ਮੈਂ ਕਿਹਾ ਠੀਕ ਆ ਚੱਲਾਂਗੇ ਤੇ ਬਾਈ ਮੈਨੂੰ ਬਾਈ ਟੈਨਸ਼ਨ ਇੰਨੀ ਪੈ ਗਈ ਹਨਾ ਮੈਂ ਕਿਹਾ ਯਾਰ ਇੰਨੀ ਦੂਰ ਜਾਵਾਂਗੇ ਕਿੱਥੇ ਉਹ ਐਡਮਿੰਟਨ ਕਿੰਨੇ ਦਿਨ ਲੱਗਣਗੇ ਇਹ ਉਹ ਹਨਾ ਤੇ ਚੱਲ ਹੁੰਦੇ ਹੋਏ ਸੋਚਦੇ ਸੋਚਦੇ ਬਾਈ ਉਹ ਹੋ ਗਿਆ ਕੈਂਸਲ ਟ੍ਰਿਪ ਠੀਕ ਆ ਇਹਨਾਂ ਨੇ ਪਾਤਾ ਫਿਰ ਅਗਲਾ ਵਿਨੀਪੈਗ ਦਾ ਠੀਕ ਆ ਚੱਲ ਮੈਂ ਖੁਸ਼ ਮੈਂ ਕਿਹਾ ਚੱਲ ਵਿਨੀਪੈਗ ਦਾ ਨੇੜੀ ਇੱਕ ਡੇਢ ਦਿਨ ਦਾ ਰਾਹ ਹੈ ਨਾ 26-27 ਘੰਟੇ ਲੱਗਦੇ ਨੇ ਮੈਂ ਕਿਹਾ ਚੱਲ ਚੱਲਦੇ ਆ ਵਧੀਆ ਹਨਾ ਤੇ ਬਾਈ ਮੁੰਡਾ ਸੀਗਾ ਆਪਣੇ ਨਾਲ ਬਰਾੜ ਨਹੀਂ ਸੀ ਉਦੋਂ ਬਰਾੜ ਨਾਲ ਮੈਂ ਬਾਅਦ ਚ ਟਰੈਕਿੰਗ ਸ਼ੁਰੂ ਕੀਤੀ ਹੈ ਠੀਕ ਆ ਪਹਿਲਾਂ ਮੈਂ ਇੱਕ ਹੋਰ ਮੁੰਡੇ ਨਾਲ ਟ੍ਰਿਪ ਲਾਏ ਸੀ ਇੱਕ ਖਣੀ 2 ਲਾਏ ਸੀ ਇੱਕੋ ਲਾਏ ਸੀ ਸ਼ਾਇਦ ਹਨਾ ਤੇ ਬਾਈ ਉਹ ਮੁੰਡੇ ਨਾਲ ਮੁੰਡੇ ਨੇ ਬਾਈ ਮੈਨੂੰ ਦੱਸਿਆ ਵਧੀਆ ਸੀ ਮੁੰਡਾ ਹਨਾ ਉਹਨੇ ਸਾਰਾ ਕੁਝ ਸਿਖਾਇਆ ਹਨਾ ਉਹਨੇ ਮੈਨੂੰ ਬ੍ਰੈਂਪਟਨ ਤੋਂ ਫੜਾਤਾ ਕਹਿੰਦਾ ਬਾਈ ਚਲਾਉਣਾ ਆਪਾਂ 12-12 ਘੰਟੇ ਟਰੱਕ ਠੀਕ ਆ ਮੈਨੂੰ ਪੈ ਗਈ ਟੈਨਸ਼ਨ ਮੈਂ ਯਾਰ 12 ਘੰਟੇ ਟਰੱਕ ਚੱਲੂਗਾ ਕਿਵੇਂ ਇੱਕੋ ਸੀਟ ਤੇ ਬਹਿ ਕੇ ਹਨਾ ਸੋ ਬਾਈ ਪਹਿਲੀ ਵਾਰ ਚਲਾਉਣਾ ਸੀ ਮੈਨੂੰ ਇੰਨੀ ਟੈਨਸ਼ਨ ਤੇ ਬਾਅਦ ਚ ਬਾਈ ਕਹਿੰਦਾ ਚੱਲ ਜਿੰਨੇ ਘੰਟੇ ਚਲਾਉਣਾ ਹੈ ਚਲਾ ਲਈ ਠੀਕ ਆ ਮੈਂ ਥੋੜਾ ਜਿਹਾ ਚਲਾ ਕੇ ਜਿੰਨਾ ਕੁ ਚੱਲਿਆ ਮੈਂ ਤੋਂ 8-9 ਘੰਟੇ ਮੈਂ ਚਲਾ ਕੇ ਬਾਈ ਨੂੰ ਫੜਾਤਾ ਬਾਈ ਵਧੀਆ ਸੀ ਚੰਗਾ ਸੀ ਹਨਾ ਤੇ ਬਾਈ ਉਹ 8-9 ਘੰਟਿਆਂ ਦੇ ਵਿੱਚ ਬਾਈ ਇੰਨੀ ਟੈਨਸ਼ਨ ਮੈਂ ਇੰਨਾ ਜ਼ਿਆਦਾ ਸੋਚਦਾ ਆਵਾਂ ਬਾਈ ਮੈਂ ਕਿੱਥੋਂ ਲਾਇਸੈਂਸ ਬਣਾ ਲਿਆ ਕੀ ਸੋਚ ਲਿਆ ਹਨਾ ਕਿਉਂਕਿ ਬਾਈ ਮਜੈਲ ਕੰਪਨੀ ਵਾਲਿਆਂ ਨੇ ਕਿਹਾ ਸਾਡੇ ਕੋਲ ਕੰਮ ਬਹੁਤ ਆ ਤੇ ਤੁਸੀਂ 36 ਘੰਟੇ ਹਫ਼ਤੇ ਦੇ ਵਿੱਚ ਘਰੇ ਜਾਣਾ ਮਤਲਬ ਡੇਢ ਦਿਨ ਠੀਕ ਆ ਇੱਕ ਪੂਰਾ ਦਿਨ ਇੱਕ ਅੱਧਾ ਦਿਨ ਠੀਕ ਆ ਇੰਨਾ ਕੁ ਟਾਈਮ ਹੋਊਗੇ ਘਰੇ ਤੇ ਅਗਲੇ ਦਿਨ ਆਪਾਂ ਨੂੰ ਫੇਰ ਜਾਣਾ ਪੈਣਾ ਟਰੈਕਿੰਗ ਦੇ ਵਿੱਚ ਸੋ ਬਾਈ ਮੈਨੂੰ ਇਹੀ ਟੈਨਸ਼ਨ ਬਾਈ ਮੈਂ ਕਿੱਦਾਂ ਆੜੀਆਂ ਨੂੰ ਮਿਲੂ ਆਪਣੇ ਯਾਰ ਮਿੱਤਰ ਇੰਨੇ ਆੜੀ ਬ੍ਰੈਂਪਟਨ ਦੇ ਵਿੱਚ ਹਨਾ ਮੈਂ ਤਾਂ ਇਦਾਂ ਹੀ ਘੁੰਮਦਾ ਫਿਰਦਾ ਰਹਿੰਦਾ ਸੀ ਸੋ ਮੈਂ ਕਿਹਾ ਯਾਰ ਇਹ ਤਾਂ ਪੰਗਾ ਲੈ ਲਿਆ ਨਾ ਮੈਂ ਕਿਹੜ ਮੈਨੂੰ ਕਿਹਨੇ ਸਲਾਹ ਦਿੱਤੀ ਲਾਇਸੈਂਸ ਬਣਾਉਣ ਦੀ ਹਨਾ ਮੈਨੂੰ ਮੈਂ ਆਹੀ ਰਾਹ ਸਾਰੇ ਰਾਹ ਇਹੀ ਸੋਚਦਾ ਗਿਆ ਰੋਇਆ ਵੀ ਆ ਬਾਈ ਮੈਂ ਹਨਾ ਰੋਂਦਾ ਜਾਵਾਂ ਹੰਝੂ ਜੇ ਵਗਾਉਂਦਾ ਜਾਵਾਂ ਵੀ ਭਾਈ ਮੈਂ ਕਿੱਥੇ ਆ ਗਿਆ ਟਰੱਕ ਤੇ ਹੁਣ ਮੈਂ ਇਦਾਂ ਹੀ ਚਲਾਈ ਜਾਊਂ ਹਨਾ ਤੇ ਬਾਈ ਨੇ ਮੈਨੂੰ ਉਹਨਾਂ ਨੇ ਦੱਸਿਆ ਬਾਈ 5 ਦਿਨ ਇਦਾਂ ਹੀ ਜਾਣਾ ਹਨਾ ਜਾਂ ਸੌਣਾ ਤਾਂ ਜਾਣਾ ਹਨਾ ਬਾਈ ਹੈ ਟਰੈਕਿੰਗ ਬਾਈ ਇਦਾਂ ਹੀ ਆ ਜੇ ਤੁਸੀਂ ਲੌਂਗ ਤੇ ਚਲਾ ਰਹੇ ਹੋ ਅਮਰੀਕਾ ਜਾਂ ਤੁਸੀਂ ਸੀਟ ਤੇ ਬੈਠੇ ਆ ਜਾਂ ਪਿੱਛੇ ਸੁੱਤੇ ਪਏ ਆ ਠੀਕ ਆ ਆਹੀ 2 ਕੰਮ ਨੇ 5-6 ਦਿਨ ਤੇ ਉਸ ਤੋਂ ਬਾਅਦ 1-1.5 ਦਿਨ ਤੁਸੀਂ ਜਾਣਾ ਘਰੇ ਜੇ ਤੁਹਾਡੀ ਕੰਪਨੀ ਵੱਧ ਕੰਮ ਆ ਤਾਂ ਤੁਸੀਂ ਆਹੀ ਬਸ ਇਦਾਂ ਹੀ ਚੱਲੀ ਜਾਣਾ ਜਾਂ ਘਰੇ ਚਲੇ ਜਾਣਾ ਠੀਕ ਆ ਹਿਸਾਬ ਨਾ ਆਵੇ ਮੈਨੂੰ ਪਹਿਲੇ ਦਿਨ ਹਨਾ ਵੀ ਕੀ ਕਰਾਂ ਮੈਂ ਕਿਉਂ ਬਣਾ ਲਿਆ ਲਾਇਸੈਂਸ ਹਨਾ ਤੇ ਠੀਕ ਆ ਹਨਾ ਚੱਲ ਬਾਈ ਵਧੀਆ ਸੀਗਾ ਬਾਈ ਨੇ ਗੁੱਡ ਮੈਂ ਥੋੜਾ ਚਲਾਇਆ ਕਹਿੰਦਾ ਬਾਈ ਕਹਿੰਦਾ ਸੌਂ ਜਾ ਠੀਕ ਆ ਉਹ ਵਧੀਆ ਲੰਘਿਆ ਚੱਲ ਠੀਕ ਆ ਤੇ ਬਾਈ ਅਗਲਾ ਦਿਨ ਆਇਆ ਅਗਲੇ ਦਿਨ ਮੈਂ ਥੋੜਾ ਜਿਹਾ ਠੀਕ ਹੋਇਆ ਹਨਾ ਵੀ ਚੱਲ ਕੋਈ ਨਹੀਂ ਸਹੀ ਆ ਟਰੈਕਿੰਗ ਹਨਾ ਕਿਉਂਕਿ ਬਾਈ ਆਪਾਂ ਕਿੰਨਿਆਂ ਨੂੰ ਕਾਲ ਕਰ ਲਾਂਗੇ ਹਨਾ ਟਰੱਕ ਦੇ ਵਿੱਚ ਬੈਠੇ ਹਨਾ ਇਹ ਬਾਈ ਈਜ਼ੀ ਹੀ ਲੱਗਦੀ ਆ ਨਾ ਤੁਸੀਂ ਬਲੌਗ ਦੇਖਦੇ ਆ ਬਹੁਤ ਸਵਾਦ ਆ ਟਰੈਕਿੰਗ ਦੇ ਵਿੱਚ ਹਨਾ ਟਰੈਕਿੰਗ ਉਹੀ ਬੰਦਾ ਕਰ ਸਕਦਾ ਜਿਹਨੂੰ ਟਰੈਕਿੰਗ 'ਚ ਇੰਟਰਸਟ ਆ ਜਾਂ ਇੰਡੀਆ ਤੋਂ ਹੀ ਸੋਚ ਕੇ ਆਇਆ ਹੈ ਉਰੇ ਬਾਈ ਮੇਰੇ ਨਾਲ ਕਾਫੀ ਮੁੰਡੇ ਨੇ ਜਿਨ੍ਹਾਂ ਨੇ ਟਰੈਕਿੰਗ ਹੋਰਾਂ ਨੂੰ ਪੁੱਛ ਕੇ ਹਨਾ ਲਾਇਸੈਂਸ ਬਣਾ ਲਏ ਤੇ ਉਹ ਅੱਜ ਬਹੁਤ ਔਖੇ ਨੇ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਟਰੈਕਿੰਗ ਕਰਨੀ ਬਾਈ ਬਹੁਤ ਔਖੀ ਆ ਜੇ ਤੁਸੀਂ ਬਲੌਗ ਦੇਖ ਕੇ ਸੋਚ ਰਹੇ ਇਦਾਂ ਨਜ਼ਾਰੇ ਕੁਛ ਨਹੀਂ ਹੈਗਾ ਤੁਸੀਂ ਕਿੰਨੇ ਦਿਨ ਇੱਕੋ ਰਾਹ ਦੇਖਦੇ ਜਾਓਗੇ ਕਿੰਨੇ ਦਿਨ ਤੁਸੀਂ ਪਹਾੜ ਦੇਖ ਲੂਗੇ ਕਿੰਨੇ ਦਿਨ ਤੁਸੀਂ ਇਹ ਚੀਜ਼ਾਂ ਦੇਖ ਲਾਂਗੇ ਠੀਕ ਆ ਇਹ ਮੈਂ ਬਾਈ ਗੱਲ ਪਹਿਲਾਂ ਤੋਂ ਹੀ ਦੱਸਦਾ ਟਰੈਕਿੰਗ ਉਹਨਾਂ ਲਈ ਹੀ ਬਣੀ ਆ ਜਿਨ੍ਹਾਂ ਨੂੰ ਟਰੈਕਿੰਗ ਪਸੰਦ ਆ ਇਦਾਂ ਹੀ ਉਦਾਂ ਹੀ ਕਹੀ ਜਾਂਦਾ ਕਹਿੰਦੇ ਉਸ ਤਾਂ ਟਰੈਵਲਿੰਗ ਕਰਦੇ ਆ ਹਨਾ ਟਰੈਵਲ
ਮੈਂ ਇਸ ਟਾਈਮ ਲੋਕਲ ਕਰ ਰਿਹਾ ਚੱਲ ਸਹੀ ਆ ਨਾ ਤੇ ਗੱਲ ਦੱਸਾਂ ਬਾਈ ਲੋਕਲ ਕੰਮ ਵੀ ਵਧੀਆ ਵਾ ਤੇ ਲੌਂਗ ਹੌਲ ਵੀ ਵਧੀਆ ਬਟ ਲੋਕਲ ਮੈਨੂੰ ਹੁਣ ਜ਼ਿਆਦਾ ਸਹੀ ਲੱਗਣ ਲੱਗ ਗਿਆ ਕਿਉਂਕਿ ਮੈਂ 5-6 ਘੰਟੇ ਸਾਂ ਹੀ ਲੈਂਦਾ ਮੈਂ ਕੱਢੀ ਲੈਂਦਾ ਟਾਈਮ ਰਾਤ ਵੀ ਮੈਂ ਕੱਢੀ ਲਿਆ ਸੀ ਨਾ ਪਹਿਲਾਂ ਆ ਕੇ ਕਿਉਂਕਿ ਪਹਿਲਾਂ ਮੈਨੂੰ ਹੁੰਦਾ ਸੀ ਮੈਂ ਬਸਖਾਨਾ ਲੈ ਕੇ ਚੱਲੇ ਜਾਣਾ ਇੱਦਾਂ ਮੈਂ ਟਾਈਮ ਤੇ ਤੁਰਨਾ ਮੈਂ ਸੌਣਾ ਹੀ ਨਹੀਂ ਹਨਾ ਸੋ ਇੱਦਾਂ ਚੱਲਦਾ ਹੁਣ ਮੈਂ ਥੋੜ੍ਹਾ ਜਿਹਾ ਟਾਈਮ ਟੇਬਲ ਜਿਹਾ ਸੈੱਟ ਕਰ ਲਿਆ ਅਮਰੀਕਾ ਵੀ ਜਾਊਂਗਾ ਠੀਕ ਆ ਦੇਖਦੇ ਹਾਂ ਬਾਕੀ ਕੀ ਬਣਦਾ ਮੈਂ ਵੈਸੇ ਗੱਲ ਤੋਂ ਪਰੇ ਹੋ ਗਿਆ ਮੈਂ ਗੱਲ ਇਹੀ ਦੱਸਣੀ ਸੀ ਬਾਈ ਹਨਾ ਪਹਿਲੇ ਦਿਨ ਬਾਈ ਬਹੁਤ ਰੋਇਆ ਮੈਂ ਰੋਇਆ ਕਿ ਮੈਂ ਪੂਰੇ ਰਾ ਸੀਟ ਤੇ ਇਹੀ ਸੋਚਦਾ ਜਾਈ ਗਿਆ ਵੀ ਮੈਂ ਕਿਉਂ ਟਰੈਕਿੰਗ ਸ਼ੁਰੂ ਕਰ ਲਈ ਹੁਣ ਮੈਂ ਇਦਾਂ ਹੀ ਚਲਾਈ ਜਾਊਂ ਜਾਂ ਸੌਂ ਹੀ ਜਾਊਂਗਾ ਨਾ ਤੇ ਬਸ ਠੀਕ ਆ ਅਗਲੇ ਦਿਨ ਬਾਈ ਸੈੱਟ ਹੋਇਆ ਤੇ ਮੈਨੂੰ ਲੱਗਣ ਲੱਗੀ ਟਰੈਕਿੰਗ ਵਧੀਆ ਠੀਕ ਆ ਇਦਾਂ ਨਹੀਂ ਕੁਛ ਹੈਗੀ ਹਨਾ ਜੋ ਮੈਂ ਸੋਚਦਾ ਸੀ ਉਦਾਂ ਨਹੀਂ ਸੀ ਤੇ ਮੈਨੂੰ ਲੱਗਣ ਲੱਗੀ ਬਾਈ ਟਰੈਕਿੰਗ ਵਧੀਆ ਐਨ ਵਧੀਆ ਚਲਾਉਣ ਲੱਗ ਗਏ ਤੇ ਬਾਈ ਉਸੇ ਦਿਨ ਪਹਿਲੇ ਟ੍ਰਿਪ ਦੇ ਵਿੱਚ ਜਿਹੜਾ ਮੁੰਡਾ ਸੀ ਨਾ ਲਾਸਟ ਦਿਨ 5ਵੇਂ ਦਿਨ ਜਦੋਂ ਮੈਂ ਘਰੇ ਆਉਣਾ ਸੀ ਉਦੋਂ ਮੇਰੇ ਨਾਲ ਬਹਿਸ ਜੀ ਹੋ ਗਈ ਬਾਈ ਨਾਲ ਹਨਾ ਸੀ ਥੋੜਾ ਜਿਹਾ ਲੜ ਪਏ ਗੱਲਾਂ ਗੱਲਾਂ ਜੀਆਂ ਦੇ ਵਿੱਚ ਵੈਸੇ ਸਾਡੇ 4-5 ਦਿਨ ਵਧੀਆ ਲੰਘੇ ਚਲ ਬਾਈ ਦਾ ਧੰਨਵਾਦ ਜੀ ਨੇ ਆਪਾਂ ਨੂੰ ਸਿਖਾਇਆ ਟਰੈਕਿੰਗ ਹਨਾ ਤੇ ਇਹ ਹੋਈ ਸੀ ਪਹਿਲੇ ਟ੍ਰਿਪ ਦੀ ਗੱਲ ਹਨਾ ਤੇ ਮੈਂ ਵੀਡੀਓ ਦੇ ਵਿੱਚ ਇਹੀ ਦੱਸਣਾ ਸੀ ਭਾਈ ਮੈਂ ਪਹਿਲੇ ਦਿਨ ਪਹਿਲਾ ਟ੍ਰਿਪ ਸੀ ਉਹ ਮੇਰਾ ਐਡਾ ਖਾਸ ਨਹੀਂ ਸੀ ਹਨਾ ਬਾਈ ਨਾਲ ਵੀ ਲੜਾਈ ਹੋ ਗਈ ਤੇ ਪਹਿਲੇ ਦਿਨ ਮੈਂ ਸੋਚਦਾ ਵੀ ਗਿਆ ਤੇ ਉਦੋਂ ਬਾਅਦ ਮੇਨ ਹੋਈ ਆ ਟ੍ਰੈਕਿੰਗ ਸ਼ੁਰੂ ਬਾਈ ਠੀਕ ਆ ਉਦੋਂ ਬਾਅਦ ਮੈਨੂੰ ਬਰਾੜ ਮਿਲਿਆ ਉਦੋਂ ਬਾਅਦ ਅਸੀਂ ਕਿੰਨੀਆਂ ਵਧੀਆ ਵਧੀਆ ਵੀਡੀਓ ਬਣਾਈਆਂ ਹਨਾ ਐਨ ਚਿੱਲ ਮਤਲਬ ਬਾਈ ਇਹਦੇ ਵਿੱਚ ਟ੍ਰੈਕਿੰਗ ਸ਼ੁਰੂ ਕਰ ਰਹੇ ਟੀਮ 'ਚ ਸ਼ੁਰੂ ਕਰ ਰਹੇ ਤੁਹਾਡੇ ਨਾਲ ਦਾ ਬੰਦਾ ਬਹੁਤ ਵਧੀਆ ਹੋਣਾ ਚਾਹੀਦਾ ਤਾਂ ਹੀ ਟ੍ਰੈਕਿੰਗ ਵਧੀਆ ਲੱਗਣੀ ਆ ਕੱਲ ਵੀ ਮੈਨੂੰ ਮੁੰਡੇ ਮਿਲੇ ਉਹ ਕਹਿੰਦੇ ਬਾਈ ਸਾਡੇ ਨਾਲ ਦਾ ਮੁੰਡਾ ਬਹੁਤ ਵਧੀਆ ਉਹ 15-15 ਦਿਨ ਬਾਅਦ ਘਰੇ ਜਾਂਦੇ ਨੇ ਉਹ ਹਨਾ ਕਹਿੰਦੇ ਸਾਨੂੰ ਸਵਾਦ ਆਉਂਦਾ ਹਨਾ ਐਡਾ ਨਹੀਂ ਕੋਈ ਚੱਕਰ ਸੋ ਟੀਮਮੇਟ ਵੀ ਵਧੀਆ ਹੋਣਾ ਚਾਹੀਦਾ ਤੇ ਸਾਰਾ ਕੁਝ ਸੈੱਟ ਹੋਣਾ ਚਾਹੀਦਾ ਟ੍ਰੈਕਿੰਗ ਇੰਨੀ ਔਖੀ ਨਹੀਂ ਬਸ ਗੱਲ ਇਹ ਆ ਬਾਈ ਤੁਹਾਨੂੰ 5-6 ਦਿਨ ਘਰੋਂ ਬਾਹਰ ਰਹਿਣਾ ਪੈਣਾ ਹੈ ਤੁਹਾਡੀ ਫੈਮਿਲੀ ਆ ਫੈਮਿਲੀ ਨੂੰ ਘੱਟ ਟਾਈਮ ਦਊਂਗੇ ਹਨਾ ਕੋਈ ਵੀ ਆ ਤੁਹਾਡੇ ਫਰੈਂਡ ਫਰੋਂਡ ਨੇ ਹਨਾ ਉਹਨਾਂ ਨੂੰ ਘੱਟ ਟਾਈਮ ਦੇਣਾ ਪੈਣਾ ਤਾਂ ਹੀ ਟ੍ਰੈਕਿੰਗ ਹੋਣੀ ਆ ਟ੍ਰੈਕਿੰਗ ਹੁੰਦੀ ਤਾਂ ਜੇ ਮਾਈਲਾਂ ਪੈਣੀਆਂ ਤਾਂ ਹੀ ਪੈਸਾ ਬਣਨਾ ਤੁਹਾਨੂੰ ਘਰ ਤੋਂ ਬਾਹਰ ਰਹਿਣਾ ਹੀ ਪੈਣਾ ਠੀਕ ਆ ਸੋ ਇਹੀ ਸੀਗੀ ਵੀਡੀਓ ਮੈਂ ਵੀਡੀਓ ਦੇ ਵਿੱਚ ਇਹੀ ਦੱਸਣਾ ਸੀਗਾ ਹਨਾ ਵੀ ਭਾਈ ਪਹਿਲਾ ਦਿਨ ਆਪਣਾ ਕਿੱਦਾਂ ਦਾ ਸੀ ਇਦਾਂ ਹੀ ਵੀਡੀਓ ਬਣਾਤੀ ਜਸਟ ਮੈਂ ਕਿਹਾ ਮੈਂ ਤੁਹਾਨੂੰ ਦੱਸਦਾ ਭਾਈ ਮੇਰੇ ਨਾਲ ਆਹ ਹੋਇਆ ਸੀ ਹਨਾ ਜੋ ਮੈਂ ਸੋਚਿਆ ਸੀਗਾ ਨਾ ਉਹ ਤੋਂ ਕਾਫੀ ਡਿਫਰੈਂਟ ਸੀਗੀ ਟ੍ਰੈਕਿੰਗ ਹਨਾ ਬਟ ਚਿੱਲ ਆ ਵਧੀਆ ਹੈ ਗੋਡਾ ਆਪਾਂ ਕਰ ਲਈ ਹੁਣ ਆਪਾਂ ਨੂੰ ਵਧੀਆ ਲੱਗਦੀ ਹੈ ਤੇ ਆਪਾਂ ਅੱਗੇ ਅੱਗੇ ਵੀ ਕਰਾਂਗੇ ਬਾਕੀ ਵੀਡੀਓ ਹੀ ਬਣਾਉਂਦੇ ਰਹਾਂਗੇ ਸੋ ਅੱਜ ਮੇਰੇ ਕੋਲ ਵੀਡੀਓ ਇਹੀ ਸੀ ਮੈਂ ਕਾਫੀ ਦਿਨਾਂ ਦੀ ਸੋਚਦਾ ਸੀ ਮੈਂ ਆਪਣੀ ਪਹਿਲੇ ਦਿਨ ਵਾਲੀ ਗੱਲ ਸ਼ੇਅਰ ਕਰਾਂ ਵੀ ਕਿੱਦਾਂ ਸੀ ਹਨਾ ਸੋ ਇਹੀ ਸੀਗੀ ਹਨਾ ਵੀਡੀਓ ਬਾਕੀ ਤੁਸੀਂ ਦੱਸਿਓ ਬਾਈ ਵੀਡੀਓ ਕਿੱਦਾਂ ਲੱਗੀ ਵਧੀਆ ਲੱਗੀ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਬਾਏ।